सभी ने साथ देना है, सभी ने ध्यान से सुनना है, अपनी अपनी हाजिरी करनी है। मौका जी श्री श्याम वंदना सरन सलोने सोने सुंदर सावल शाम रखियो अपने दास पर अपनी मेहर निगाह काटू खंडेले बीच में बने हो आपको धाम जो कोई जावे प्रेम से पूरण होवे सबका फागुन शुक्ला द्वादशी उस भारी हो बाबा के दरबार से खाली जाए ना को श्याम नाम बजते रहो श्याम बरे दाता सब संचे मिट जाएंगे कैसे विलास भुगार कैसे विलास भुगार वो श्याम करे की जय हारे के सहारे की जय। अब थोड़ा साजा पूरा ओम श्री श्याम देवाय नमः ओम श्री श्याम देवाय नमः ओम श्री श्याम देवाय नमः ओम श्री श्याम नमः ओम श्री श्याम देवाय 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 श्री श्याम देवाय नमः ओम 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 श्री श्याम देवाय नमः ओ श्याम करे की हाजू नरेश की आज के रक्तदातार की आनंद की सभी खैर वासियों को श्री श्याम प्रेम धाम की ओर से लाख लाख बधाई।
ਸਾਧਨਾ ਕਰਦੀ ਜਾ ਰਹੀ ਹੈ ਸ਼੍ਰੀ ਕਾਟੂ ਸ਼ਾਮ ਦੇਵਾ ਸੁਖੀ ਦੇ ਵੱਲੋਂ ਸ਼੍ਰੀ ਪ੍ਰੇਮ ਧਾਮ ਦੇ ਵੱਲੋਂ ਪਹਿਲੀ ਨਿਸ਼ਾਨ ਯਾਤਰਾ ਬਾਬਾ ਸ਼ਾਮ ਦੀ ਆਪਾਂ ਕਿਸ ਤਰ੍ਹਾਂ ਨਿਕਾਲੀ ਜਾ ਰਹੀ ਹੈ ਜੀ ਬਾਬਾ ਸ਼ਾਮ ਦੇ ਦਰਸ਼ਨ ਦਿਦਾਰ ਕਰੀਏ ਤੁਹਾਡੇ ਸਾਰਿਆਂ ਦੀ ਅਰਦਾਸ ਬੁਲਾ ਦਾ ਪੂਰਾ ਕਰ ਸਾਡੇ ਹਾਜ਼ਰ ਸਾਹਿਬ ਪ੍ਰਧਾਨ ਅਜੀਤ ਅਰੋੜਾ ਜੀ ਗਲੋਬਲ ਨਿਊਜ਼ ਤੋਂ ਤੇ ਜਿੰਨੇ ਵੀ ਪੱਤਰਕਾਰ ਸਾਡੇ ਦਰਮਿਆਨ ਦੇ ਪਹੁੰਚੇ ਸਭ ਦਾ ਪਹੁੰਚੇ ਤੇ ਬਹੁਤ ਬਹੁਤ ਧੰਨਵਾਦ ਬਹੁਤ ਬਹੁਤ ਸਵਾਗਤ ਕਰਦੇ ਹਾਂ ਮਾਨਯੋਗ ਖਾਲਸਾ ਸਾਹਿਬ ਦਾ ਵੀ ਬਹੁਤ ਬਹੁਤ ਧੰਨਵਾਦ ਕਿਉਂਕਿ ਇਹਨਾਂ ਦਾ ਰਿਹਾਵਾ ਸੀ ਪਰ ਇਹਨਾਂ ਨੇ ਮੈਨੂੰ ਵਾਅਦਾ ਕੀਤਾ ਸੀ ਜਿਵੇਂ ਮਰਜ਼ੀ ਟਾਈਮ ਕੱਢ ਕੇ ਆਵਾਂ ਸੋ ਮਾਨਾ ਖਾਲਸਾ ਸਾਹਿਬ ਦੇ ਬਹੁਤ ਬਹੁਤ ਸਵਾਗਤ ਬਹੁਤ ਬਹੁਤ ਧੰਨਵਾਦ ਪੰਜਾਬ ਡੈਰੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਮੇਰਾ ਪਹਿਲਾ ਚੈਨਲ ਜਿੱਥੋਂ ਕੈਮਰੇ ਨਾਲ ਫੇਸ ਕਰਨਾ ਸਿੱਖਿਆ ਜੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ ਬਹੁਤ ਬਹੁਤ ਜੀਆਂ ਨੂੰ ਸਾਰੀ ਬਾਤਾਂ ਛੋੜ ਕੇ ਸਾਰੀ Yeah.
I'm sorry, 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 I'm sorry,
ਸਥਾਪਿਤ ਹੋ ਜਾ ਰਿਹਾ ਹੈ
Thank you.
ਬੇਨਤੀ ਕਰਦਾ ਕਿ ਉੱਥੇ ਪਹੁੰਚ ਕੇ ਬਾਬੇ ਸ਼ਾਮ ਦਾ ਸ਼ੀਰਵਾ ਪ੍ਰਾਪਤ ਕਰੋ ਜੈ ਸ਼੍ਰੀ ਸ਼ਾਮ ਜੈ ਸ਼੍ਰੀ ਸ਼ਾਮ ਜੈ ਸ਼੍ਰੀ ਸ਼ਾਮ ਜੀ ਸਾਰੇ ਭਗਤਾਂ ਦਾ ਬਹੁਤ ਬਹੁਤ ਸਵਾਗਤ ਬਹੁਤ ਬਹੁਤ ਸਿਆਣ ਨੂੰ ਬਹੁਤ ਬਹੁਤ ਸਵਾਗਤ ਕਰਦੇ ਜੀ ਅਸੀਂ ਬਾਬੇ ਦੇ ਚਰਨਾਂ ਦੇ ਜੋੜਾ ਜੀਆਂ ਨੂੰ ਆਖਦੇ ਆ ਬਾਬਾ ਤੁਹਾਡੇ ਸਾਰਿਆਂ ਦੀ ਆਸਾਂ ਪ੍ਰਾਪਤ
Hey, Dana!
شان جاترا نکل رہی ہے یہ بہت بھوے طریقے نال یہ شروع کیتی گئی ہے پرمپرا رہی ہے کہ جتھے بھی شری شام کھاٹو جی دی جڑا انہاں دا سوروپ انو ستھاپت کرنا ہوندا ہے اس تو پہلا انہاں دے سنمان دے وچ ایک نشان یاترا کڈی جاندی ہے انہاں دا سنمان وی ہے نال سماج نو چیتنا وی ہے جاگروکتا وی ہے کہ دیکھو یہ چیز ہون جا رہی ہے اج دی یہ جڑی ریلی ہے گی ہے نشان یاترا ہے یہ قلعہ چونک مبارک دے گھر اپنا اتھوں مندر دے وچوں شروع ہوئی سی ਤੇ ਮੇਨ ਬਾਜ਼ਾਰ ਦੇ ਵਿੱਚੋਂ ਹੁੰਦੀ ਘੰਟਾ ਘਰ ਦੀ ਪਰਿਕਰਮਾ ਕਰਕੇ ਠੰਡੀ ਸੜਕ ਤੇ ਹੁੰਦੀ ਹੁਣ ਇਧਰ ਕਾਲੇ ਰੋਡ ਹੋਂ ਵੱਲਦੀ ਹੁੰਦੀ ਸ਼ਾਮ ਖਾਟੂ ਜੀ ਦੇ ਮਦਰ ਜਿਹੜਾ ਪ੍ਰੇਮ ਧਾਮ ਹੈ ਉੱਥੇ ਜਾ ਕੇ ਇਹਦੀ ਸਮਾਪਤ ਹੋਈ ਸਰ ਪ੍ਰੇਮ ਧਾਮ ਦੀ ਜਿਹੜੀ ਨਿਰਮਾਣ ਚੱਲ ਰਿਹਾ ਉਸ ਨਾਲ ਕਾਫੀ ਜਿਹੜਾ ਲੋਕਾਂ ਦਾ ਸਹਿਯੋਗ ਵੀ ਮਿਲਦਾ ਹੈ ਔਰ ਭਗਤਾਂ ਦਾ ਵੀ ਕਾਫੀ ਉਤਸ਼ਾਹ ਦੇਖਣ ਨੂੰ ਮਿਲਦਾ ਹੈ ਕਿਸ ਤਰ੍ਹਾਂ ਦਾ ਭਵਨ ਦੀ ਜਿਹੜੀ ਉਸਾਰੀ ਕੀਤੀ ਜਾ ਰਹੀ ਹੈ ਦੇਖੋ ਇਹ ਭਵਨ ਦੀ ਉਸਾਰੀ ਬਿਲਕੁਲ ਜਿਹੜੇ ਰਾਜਪੂਰੀ ਸਟਾਈਲ ਦੇ ਨਾਲ ਕੀਤੀ ਜਾ ਰਹੀ ਹੈ ਆਪਣਾ ਰਾਜਸਥਾਨ ਸਟਾਈਲ ਨਾਲ ਉਸ ਤਰ੍ਹਾਂ ਦਾ ਇਹਦਾ ਆਰਕੀਟੈਕਚਰ ਹੈ ਆਰਕੀਟੈਕਟਰ ਵੀ ਜਿਹੜੇ ਉੱਧਰ ਤੇ ਨੇ ਰਾਜਸਥਾਨ ਦੇ ਨੇ ਜੈਪੁਰ ਸਾਈਡ ਦੇ ਤੇ ਪਹਿਲੀ ਵਾਰ ਸ਼ਾਮ ਖਾਟੂ ਜੀ ਦੇ ਮੰਦਰ ਆਪਣੇ ਏਰੀਆ ਵਿੱਚ ਸਭ ਨੂੰ ਪਾ ਰਿਹਾ ਹਾਂ ਤੇ ਮੈਂ ਸਮਝ ਰਿਹਾ ਇੱਕ ਵਿਲੱਖਣ ਤਰੀਕੇ ਦਾ ਤੇ ਇੱਕ ਅਨੋਖਾ ਇੱਕ ਮੰਦਰ ਹੋਵੇਗਾ ਤੇ ਸਾਰੇ ਸ਼ਹਿਰ ਵਾਸੀਆਂ ਦਾ ਭਗਤਾਂ ਦਾ ਸਾਰੇ ਧਰਮਿਕ ਸੰਸਥਾਵਾਂ ਦਾ ਸਾਰੇ ਧਰਮਾਂ ਵਾਲੇ ਵਾਲਿਆਂ ਦਾ ਸਾਨੂੰ ਪੂਰਾ ਸਹਿਯੋਗ ਮਿਲ ਰਿਹਾ ਜੀ ਸਥਾਪਨਾ ਦੇ ਵਿੱਚ ਚੌਵੀ ਤਰੀਕ ਨੂੰ ਜਿਹੜਾ ਹੈਗਾ ਸਾਡਾ ਚੌਵੀ ਜੂਨ ਨੂੰ ਇੱਕ ਵਿਸ਼ਾਲ ਆਪਣਾ ਇੱਕ ਹੋਣ ਜਾ ਰਿਹਾ ਸੰਮੇਲਨ ਜਿਹਦੇ ਵਿੱਚ ਆਪਣਾ ਕਨਈਆ ਮਿੱਤਲ ਜੀ ਜਿਹੜੇ ਬਹੁਤ ਮਸ਼ਹੂਰ ਭਜਨ ਗਾਇਕ ਨੇ ਖਾਸ ਕਰ ਸ਼ਾਮ ਖਾਟੂ ਜੀ ਦੇ ਉਹ ਆਪ ਪਹੁੰਚ ਕੇ ਇੱਥੇ ਭਗਤਾਂ ਨੂੰ ਆਪਣੇ ਭਜਨਾਂ ਨਾਲ ਨਿਹਾਲ ਕਰਨਗੇ ਮੇਰੀ ਗੁਜ਼ਾਰਿਸ਼ ਹੈ ਕਿ ਸਾਰੇ ਫਰੀਦਕੋਟ ਵਾਸੀ ਸਾਰੇ ਭਗਤ ਜਨ ਆਉਣ ਕਿ ਉਹਨਾਂ ਦੇ ਭਜਨ ਸੁਣ ਕੇ ਆਪਣੇ ਜੀਵਨ ਨੂੰ ਨਿਹਾਲ ਕਰਨ ਉਹ ਸ਼ਾਮ ਪਿਆਰੇ ਕੀ No.
ਦੀ ਬਰਾਤ ਚੜੀ ਗੱਜ ਵੱਜ ਕੇ ਸਾਰਿਆਂ ਨੇ ਭੰਗ ਪੀਤੀ ਰਾਤ ਵੱਜ ਕੇ Oh,